ਅੱਜ ਅਸੀਂ ਗੱਲ ਕਰਨੀ ਹੈ ਫੀਡਬੈਕ ਬਾਬਤ, ਕਿਹੜੇ ਹਿਸਾਬ ਦੇ ਨਾਲ ਇੱਕ ਦੂਜੇ ਨੂੰ ਫੀਡਬੈਕ ਦੇਈਏ। ਕਈ ਵਾਰੀ ਅਸੀਂ ਤੰਗ ਹੈ ਦੂਜੇ ਦੇ ਨਾਲ, ਪਰ ਅਸੀਂ ਕੋਈ ਗੱਲ ਨਹੀਂ ਕਰਦੇ, ਸਾਂਝਾ ਨਹੀਂ ਕਰਦੇ, ਅੰਦਰ ਭਰਦੇ ਜਾਂਦੇ ਭਰਦੇ ਜਾਂਦੇ ਭਰਦੇ ਜਾਂਦੇ। ਸੋ ਆਹ ਇੱਕ ਤਰੀਕਾ ਹੈਗਾ, ਬਾਰ ਬੰਦ ਕਰ ਲਓ, ਆਹ ਇੱਕ ਤਰੀਕਾ ਅਸੀਂ ਦੱਸਦੇ ਹਾਂ ਜਿਹੜੇ ਦੇ ਨਾਲ ਜੋ ਵੀ ਤੁਸੀਂ ਆਪਦੀ ਰਿਕਵਰੀ ਕਰਦੇ ਆ, ਪਾਠ ਕਰਦੇ ਆ, ਆਪਦਾ ਪੂਜਾ ਕਰਦੇ ਆ, ਆਪਦਾ ਦਿਮਾਗ ਨੂੰ ਸ਼ਾਂਤ ਕਰਦੇ ਆ, ਪਰ ਤੁਸੀਂ ਇਹ ਚੀਜ਼ ਆਪਦੀ ਜ਼ਿੰਦਗੀ ਵਿੱਚ ਸੱਚਾਈ ਕਿਵੇਂ ਲਿਆ ਸਕਦੇ? ਸੋ ਤੁਹਾਡਾ ਰਿਸ਼ਤਾ ਵਾਈਫ ਨਾਲ ਠੀਕ ਹੋ ਜਾਵੇ ਜਾਂ ਸਪਾਊਸ ਨਾਲ, ਜਿਹੜੇ ਹਿਸਾਬ ਦੇ ਨਾਲ ਤੁਹਾਡੀ ਜੋਬ ਜ਼ਿਆਦਾ ਵਧੀਆ ਹੋਵੇ ਜਾਂ ਤੁਹਾਡੇ ਬੱਚਿਆਂ ਦੇ ਨਾਲ ਰਿਲੇਸ਼ਨਸ਼ਿਪ ਵਧੀਆ ਹੋਵੇ, ਸਾਨੂੰ ਤਰੀਕੇ ਚਾਹੀਦੇ, ਸਾਨੂੰ ਬੋਲੀ ਚਾਹੀਦੀ। ਸੋ ਆਹ ਥੋੜ੍ਹੀ ਇੱਕ ਬੋਲੀ ਹੈਗੀ ਹੈ ਜਿਹੜੇ ਦੇ ਨਾਲ ਤੁਸੀਂ ਫੀਡਬੈਕ ਦੱਸ ਸਕਦੇ। ਹਮੇਸ਼ਾ ਕੁਛ ਗੁਣ 'ਤੇ ਸ਼ੁਰੂ ਕਰੋ। ਸੋ ਅੰਗਰੇਜ਼ੀ 'ਚ ਮੈਂ ਲਿਖਿਆ ਦ ਗਿਫਟ ਆਈ ਸੀ ਇਨ ਯੂ ਇਜ਼, ਇਨ ਪੰਜਾਬੀ ਇਟ ਇਜ਼, ਮੈਨੂੰ ਇੱਕ ਗੁਣ ਤੁਹਾਡੇ 'ਚ ਜਿਹੜਾ ਦਿਸਦਾ ਹੈ ਇਹ ਹੈ, ਜੋ ਵੀ ਹੈਗਾ ਤੁਸੀਂ ਬਹੁਤ ਬਹੁਤ ਪਿਆਰ ਕਰਦੇ, ਮੈਨੂੰ ਇੱਕ ਗੁਣ ਤੁਹਾਡੇ ਮੈਨੂੰ ਵਿੱਚ ਦਿਸਦਾ ਤੁਸੀਂ ਮਿਹਨਤ ਕਰਨ ਨੂੰ ਤਿਆਰ ਹੈਗੇ। ਮੈਨੂੰ ਇੱਕ ਗੁਣ ਤੁਹਾਡੇ 'ਚ ਦਿਸਦਾ ਤੁਸੀਂ ਦਿਲ ਦੀ ਗੱਲ ਕਰਨ ਲੱਗ ਪਏ, ਠੀਕ ਹੈ। ਸੋ ਕਿਸੇ 'ਚ ਗੁਣ ਪਾਲਣਾ ਇਹ ਬਹੁਤ ਜ਼ਿਆਦਾ ਕਰਨਾ ਪੈਂਦਾ, ਫੀਡਬੈਕ ਦੇਣ ਤੋਂ ਪਹਿਲਾਂ ਗੁਣ 'ਤੇ ਬਹੁਤ ਕੰਮ ਕਰੋ, ਵਾਈਫ ਨੂੰ, ਫੈਮਲੀ ਨੂੰ, ਅਤੇ ਜੇ ਤੁਸੀਂ ਕਦੇ ਕੀਤੇ ਨੇ ਉਹਨਾਂ ਨੂੰ ਗੁੱਸਾ ਕਰਨਾ ਹੀ ਕਰਨਾ, ਪਹਿਲੀ ਵਾਰ, ਦਸਵੀਂ ਵਾਰ। ਪਰ ਜੇ ਤੁਸੀਂ ਕਰਨ ਲੱਗ ਪਏ ਗੁੱਸਾ 'ਚ ਫਿਰ ਵੀ ਲੰਘ ਗਏ, ਮੈਂ ਆਪਦੀ ਮੰਮੀ ਨਾਲ ਕੀਤਾ ਸੀ, ਉਹ ਪਹਿਲੀ ਕਈ ਵਾਰ ਉਹ ਕਹਿੰਦੇ ਤੁਸੀਂ ਮੀਨ ਨਹੀਂ ਕਰਦੇ, ਮੈਂ ਉਹਨਾਂ ਕਿਹਾ ਸੀ ਤੁਸੀਂ ਬਹੁਤ ਹਾਰਡ ਵਰਕਿੰਗ ਹੈ, ਮੈਂ ਕਹਿੰਦਾ ਜੀ ਯੂ ਡੋਂਟ ਮੀਨ ਇਟ ਬਿਕੋਜ਼ ਹਰਟ ਸੀ। ਪਰ ਮੈਂ ਬਾਰ ਬਾਰ ਮੈਂ ਕਰਦਾ ਰਿਹਾ ਕਰਦਾ ਰਿਹਾ, ਅਤੇ ਹੁਣ ਸਾਡਾ ਰਿਸ਼ਤਾ ਬਹੁਤ ਠੀਕ ਹੋ ਗਿਆ, ਸਾਡਾ ਜਿਹੜੀ ਰਿਲੇਸ਼ਨਸ਼ਿਪ ਹੈ। ਸੋ ਜਦੋਂ ਫੈਮਲੀ ਸਾਡੇ ਨਾਲ ਗੁੱਸੇ ਹੈ ਅਸੀਂ ਇੱਥੋਂ ਸ਼ੁਰੂ ਕਰ ਸਕਦੇ। ਸੋ ਜਦੋਂ ਅਸੀਂ ਕਹਿੰਦੇ ਹਾਂ ਅਰਦਾਸ ਵਿੱਚ ਵਾਹਿਗੁਰੂ ਜੀ ਸਾਡਾ ਰਿਲੇਸ਼ਨਸ਼ਿਪ ਰਿਸ਼ਤਿਆਂ ਨੂੰ ਠੀਕ ਕਰ ਦਿਓ, ਉਹ ਐਨਰਜੀ ਸਾਨੂੰ ਤਿਆਰ ਕਰਦੀ ਹੈ, ਪਰ ਤਰੀਕੇ ਚਾਹੀਦੇ ਆ, ਇੱਕ ਤਰੀਕਾ ਹੈਗਾ। ਸੋ ਉਹ ਪਹਿਲਾ ਹਿੱਸਾ ਹੈਗਾ ਫੀਡਬੈਕ ਦਾ, ਜੇ ਤੁਸੀਂ ਕਿਸੇ ਨੂੰ ਆਪਦੇ ਨਿਰਾਸ਼ ਲਾਈਕ ਉਹ ਜਿਹੜੀ ਚੀਜ਼ ਉਹ ਤੁਹਾਨੂੰ ਨਿਰਾਸ਼ ਕਰਦੀ ਉਹ ਦੱਸਣੀ ਹੈ, ਉਹ ਤੋਂ ਪਹਿਲਾਂ ਤੁਹਾਨੂੰ ਇਹ ਕਰਨਾ ਪੈਣਾ ਅਤੇ ਉਹਨਾਂ ਦੀ ਅੱਖਾਂ 'ਚ ਵੇਖਣਾ ਅਤੇ ਦਿਲ ਤੋਂ ਬੋਲਣਾ, ਪਲੈਨਿੰਗ ਨਾਲ ਨਹੀਂ ਚੱਲਣਾ। ਪਲੈਨਿੰਗ ਨਾਲ ਨਹੀਂ ਚੱਲਣਾ। ਮੇਰੇ ਨੂੰ ਤੁਹਾਡੇ 'ਚ ਇੱਕ ਗੁਣ ਦਿਸਦਾ ਹੈ ਇਹ ਹੈ, ਪਹਿਲੀ ਚੀਜ਼ ਜਿਹੜੀ ਆਉਂਦੀ ਹੈ ਤੁਸੀਂ ਹੈਰਾਨ ਹੋਵੋਗੇ ਕਿਹੋ ਜਿਹੀਆਂ ਚੀਜ਼ਾਂ ਆਉਂਦੀਆਂ ਭਾਵੇਂ ਤੁਸੀਂ ਦੂਜੇ ਨੂੰ ਜਾਣਦੇ ਵੀ ਨਹੀਂ। ਸੋ ਇਹ ਰੀਹੈਬਿਲਿਟੇਸ਼ਨ ਹੈ ਫੈਮਲੀ ਵਾਸਤੇ। ਪਰ ਕਈ ਵਾਰ ਦੂਜਾ ਸਾਨੂੰ ਕੁਛ ਕਰਦਾ ਅਚੇਤ ਜਾਂ ਸੁਚੇਤ ਤਰੀਕੇ ਦੇ ਨਾਲ ਜਿਹੜਾ ਸਾਨੂੰ ਤੰਗ ਕਰਦਾ, ਜੇ ਅਸੀਂ ਕੁਛ ਕਹਿੰਦੇ ਨਹੀਂ ਅਸੀਂ ਭਰੀ ਜਾਂਦੇ ਹਾਂ ਭਰੀ ਜਾਂਦੇ ਹਾਂ ਭਰੀ ਜਾਂਦੇ ਹਾਂ ਅਤੇ ਫਿਰ ਅਸੀਂ ਬਲੋ ਅਪ ਹੁੰਦੇ ਹਾਂ।
ਜਾਂ ਅਸੀਂ ਕੁਛ ਖਰਾਬ ਕੰਮ ਕਰਦੇ। ਸੋ ਆਹ ਦੂਜਾ ਤਰੀਕਾ ਹੈਗਾ ਅਤੇ ਇਹ ਬੋਲੀ ਤੁਸੀਂ ਯੂਜ਼ ਕਰ ਸਕਦੇ ਹੈ। ਵਨ ਥਿੰਗ ਆਈ ਨੀਡ ਟੂ ਇੰਪਰੂਵ ਅਵਰ ਰਿਲੇਸ਼ਨਸ਼ਿਪ ਇਜ਼, ਸੋ ਮੈਨੂੰ ਇੱਕ ਚੀਜ਼ ਚਾਹੀਦੀ ਹੈ ਜਿਹੜੇ ਦੇ ਨਾਲ ਸਾਡਾ ਸੰਬੰਧ ਜ਼ਿਆਦਾ ਵਧੀਆ ਹੋ ਸਕਦਾ। ਆ ਜੋ ਵੀ ਚੀਜ਼ ਸਾਡੇ ਮਨ ਵਿੱਚ ਆਉਂਦੀ ਹੈ ਪਹਿਲਾਂ ਪਲੈਨਿੰਗ ਨਾਲ ਨਾ ਜਾਓ, ਬਿਕਾਜ਼ ਕਈ ਵਾਰੀ ਜਿਹੜਾ ਤੁਸੀਂ ਤੁਹਾਨੂੰ ਸੋਚਦੇ ਹਨ ਇਹ ਚਾਹੀਦਾ, ਸੱਚੀ ਉਹ ਨਹੀਂ ਚਾਹੀਦਾ, ਕੁਛ ਹੋਰ ਚਾਹੀਦਾ ਹੋਊਗਾ। ਹਾਂ ਮੈਨੂੰ ਜੇ ਤੁਹਾਨੂੰ ਲੱਗਦਾ ਹਾਂ ਮੈਂ ਚਾਹੁੰਦਾ ਵਾਈਫ ਟਾਈਮ ਸਿਰ ਘਰ ਆ ਜਾਵੇ, ਮਨ ਵਿੱਚ ਇਹ ਹੈ, ਪਰ ਜਦੋਂ ਅਸੀਂ ਬੈਠ ਗਏ ਆ ਕਰਨ ਲੱਗ ਪਏ, ਪਹਿਲੀ ਚੀਜ਼ ਮੂੰਹ 'ਚ ਆਊਗੀ ਸ਼ਾਇਦ ਮੈਨੂੰ ਹੱਗ ਚਾਹੀਦੀ ਹੈ, ਉੱਥੋਂ ਲੜਾਈ ਨਹੀਂ ਸ਼ੁਰੂ ਹੋਣੀ, ਹੋ ਸਕਦਾ ਹੱਗ ਮਿਲ ਜੂਗੀ, ਠੀਕ ਹੈ। ਸੋ ਇਹ ਇੱਕ ਤਰੀਕਾ ਹੈਗਾ, ਬਾਰ ਬਾਰ ਅਪਲਾਈ ਕਰਕੇ ਯੂਜ ਕਰਕੇ ਤੁਸੀਂ ਵੇਖੋਗੇ ਕਿੰਨਾ ਇਫੈਕਟਿਵ ਹੈ। ਸੋ ਮੈਨੂੰ ਤੁਹਾਡੇ 'ਚ ਇੱਕ ਗੁਣ ਦਿਸਦਾ ਅਤੇ ਉਹ ਗੁਣ ਆ, ਅਤੇ ਇੱਕ ਚੀਜ਼ ਮੈਨੂੰ ਚਾਹੀਦੀ ਹੈ ਸਾਡਾ ਰਿਸ਼ਤਾ ਸਾਡਾ ਸੰਬੰਧ ਜ਼ਿਆਦਾ ਵਧੀਆ ਕਰਨ ਵਾਸਤੇ, ਆ ਹੈਗਾ। ਜਦੋਂ ਅਸੀਂ ਕਿਸੇ ਦੇ ਕੋਲ ਜਾਂਦੇ ਹਾਂ ਮੰਗਣਾ, ਉਹ ਉਹਨਾਂ ਦੇ ਦਿਲ ਖੁੱਲ੍ਹ ਜਾਂਦਾ। ਜਦੋਂ ਅਸੀਂ ਕਿਸੇ ਦੇ ਕੋਲ ਜਾਂਦੇ ਹਾਂ ਮੈਨੂੰ ਆ ਦੇ, ਉਹਨਾਂ ਦੇ ਦਿਲ ਬੰਦ ਹੋ ਜਾਂਦਾ। ਉਹ ਕਹਿੰਦੇ ਆ ਲੇਡੀਜ਼ ਪਹਿਲਾਂ ਚਾਹੁੰਦੀਆਂ ਪਿਆਰ, ਫਿਰ ਉਹ ਦੇ ਸਕਦੀਆਂ ਰਿਸਪੈਕਟ, ਅਤੇ ਬੰਦੇ ਪਹਿਲਾਂ ਪਾਲਦੇ ਆ ਰਿਸਪੈਕਟ, ਫਿਰ ਉਹ ਦੇ ਸਕਦੇ ਆ ਪਿਆਰ। ਦਿਸਦੀ ਹੈ ਪ੍ਰੋਬਲਮ ਕੀ ਹੈ? ਆਪੋਜ਼ਿਟ ਹੈ ਕੰਮ, ਪਰ ਇੱਕ ਬੰਦੇ ਨੂੰ ਇੱਕ ਆਦਮੀ ਉਹ ਸਿਸਟਮ ਨੂੰ ਪਹਿਲਾਂ ਅੱਗੇ ਹੋਣਾ ਪੈਣਾ। ਸੋ ਜੇ ਬੰਦਾ ਇੱਥੇ ਰਿਕਵਰੀ ਕਰਦਾ, ਮੈਂ ਉਹਨੂੰ ਕਹਿੰਦਾ ਉਹਨੂੰ ਪਿਆਰ ਦਿਓ, ਭਾਵੇਂ ਤੁਹਾਨੂੰ ਰਿਸਪੈਕਟ ਮਹਿਸੂਸ ਨਹੀਂ ਹੁੰਦੀ, ਉਹਨਾਂ ਨੇ ਕਰਨ ਦੇ ਕਰਨ ਲੱਗ ਜਾਣੀ। ਅਤੇ ਜਿਹੜੇ ਲੇਡੀਜ਼ ਆ ਮੈਂ ਉਹਨਾਂ ਨੂੰ ਦੱਸਦਾ ਉਹਨਾਂ ਨੂੰ ਰਿਸਪੈਕਟ ਦਿਓ, ਭਾਵੇਂ ਉਹ ਪਿਆਰ ਨਹੀਂ ਵਿਖਾਉਂਦੇ ਤੁਹਾਨੂੰ। ਉਸ ਮੌਕੇ 'ਤੇ ਅਤੇ ਫਿਰ ਹੌਲੀ ਹੌਲੀ ਚੀਜ਼ਾਂ ਠੀਕ ਹੋਣ ਲੱਗ ਜਾਣੀ, ਸਮਝ ਗਏ? ਹੁਣ ਅਸੀਂ ਆਹ ਪ੍ਰੈਕਟਿਸ ਕਰਨਾ, ਜਦੋਂ ਅਸੀਂ ਇਕੱਠੇ ਬੈਠਣਾ ਅੱਖਾਂ ਦੇ ਵਿੱਚ ਝਾਕਣਾ, ਭਾਵੇਂ ਤੁਸੀਂ ਖੜ੍ਹੇ ਹੈ ਭਾਵੇਂ ਤੁਸੀਂ ਬੈਠੇ ਹੋ, ਅੱਖਾਂ ਨਾਲ ਉਹਨਾਂ ਦੀ ਅੱਖਾਂ ਵਿੱਚ ਵੇਖਣਾ, ਠੀਕ ਹੈ। ਅਤੇ ਤੁਸੀਂ ਬੋਲਣਾ ਪਹਿਲੀ ਲਾਈਨ, ਅਤੇ ਦੂਜੇ ਬੰਦੇ ਨੇ ਕਹਿਣਾ ਥੈਂਕ ਯੂ, ਕੁਛ ਹੋਰ ਨਹੀਂ ਕਹਿਣਾ। ਜਦੋਂ ਅਸੀਂ ਇੱਥੇ ਪ੍ਰੈਕਟਿਸ ਕਰਦੇ ਹਾਂ, ਅਤੇ ਜਿਹੜੇ ਇੱਥੇ ਰਹਿੰਦੇ ਆ ਸਾਡੇ ਨਾਲ ਟ੍ਰੀਟਮੈਂਟ ਪ੍ਰੋਗਰਾਮ ਡੇ ਪ੍ਰੋਗਰਾਮ ਵਿੱਚ ਹੈਗੇ ਆ ਜੀ, ਫਾਇਦਾ ਇਹ ਹੈ ਟ੍ਰੀਟਮੈਂਟ ਪ੍ਰੋਗਰਾਮ ਵਿੱਚ ਤੁਸੀਂ ਸਾਰੇ ਦਿਨ ਇਹ ਚੀਜ਼ ਪ੍ਰੈਕਟਿਸ ਕਰੋ, ਅਤੇ ਇਹ ਚੀਜ਼ਾਂ ਸੌਖੀਆਂ ਜਿਹੜੇ ਨਾਲ ਤੁਸੀਂ ਨਹੀਂ ਬਾਲਾ ਜਾਣਦੇ। 20 ਸਾਲ ਦਾ ਰਿਸ਼ਤਾ ਜੇ ਤੁਸੀਂ ਇਹ ਨਵੀਆਂ ਚੀਜ਼ਾਂ ਕਰਨ ਲੱਗ ਪਏ, ਉਹਨੇ ਮਿਆਕ ਕਰਨਾ, ਉਹਨੇ ਗੁੱਸਾ ਕਰਨਾ, ਪਰ ਤੁਹਾਡਾ ਜੀ ਨਹੀਂ ਕਰਨਾ। ਸੋ ਪਹਿਲਾਂ ਪ੍ਰੈਕਟਿਸ ਬਣਾਓ ਜਿਹੜੇ ਦਿਨ ਉਹ ਨਹੀਂ ਜਾਣਦੇ। ਰਿਕਵਰੀ ਕਮਿਊਨਿਟੀ ਦਾ ਫਾਇਦਾ ਇਹ ਹੈ, ਸਮਝ ਗਏ?
ਤੇ ਹੌਲੀ ਹੌਲੀ ਉਹ ਵੀ ਸੌਖਾ ਹੋ ਜਾਊਗਾ। ਸੋ ਦੂਜੇ ਦੇ ਅੱਖਾਂ ਵਿੱਚ ਝਾਕਣਾ, ਬੋਲਣਾ ਤੇ ਪਹਿਲੀ ਚੀਜ਼ ਆਪਦੇ ਦਿਲ ਵਿੱਚ ਜਾਂ ਆਪਦੇ ਮਨ ਵਿੱਚ ਆਉਂਦੀ ਹੈ ਉਹ ਬੋਲ ਪਓ। ਉਹ ਕਹਿ ਦਿਓ, ਉਹ ਅਸਲੀ ਹੁੰਦੀ ਹੈ, ਜ਼ਿਆਦਾ ਪ੍ਰੈਕਟਿਸ ਨਾਲ ਅਸਲੀ ਬਣ ਜਾਂਦੀ। ਠੀਕ ਹੈ, ਕੁਐਸਚਨ ਯੂਸਫੁਲ, ਫਾਇਦੇ ਵਾਲੀ ਚੀਜ਼ ਹੈ, ਵਧੀਆ। ਜੇ ਮੈਂ ਕੁਝ ਗਲਤ ਬੋਲਿਆ ਮੈਨੂੰ ਮਾਫ਼ੀ ਮੰਗ। ਓਕੇ ਜੀ।